फ्रेंड्स, और वीडियोस के लिए हमारे इस चैनल को सब्सक्राइब करें और बेल आइकन को भी जरूर दबाएं। हेलो फ्रेंड्स, वेलकम टू माय यूट्यूब चैनल। फ्रेंड, आज असी अपनी वीडियो विच पंजाबी दे क्वेश्चंस करांगे जो कि बहुत ही ज़्यादा इंपॉर्टेंट क्वेश्चंस हैं। इन्हां नूं तुसीं जरूर कर लियो, किसी भी टेट दे एग्जाम विच आ सकदी हैं, तो इन्हां क्वेश्चन नूं तुसीं बहुत जरूरी करना है। अते मेरे चैनल नूं जरूर सबसक्राइब कर दो ताकि मैं तुहानूं होर भी क्वेश्चन दसदा रहा अगली नैक्सट वीडियो विच। तां चलो फ्रेंड्स, शुरुआत करते हैं। पहला जो क्वेश्चन है वो है, पंजाबी व्यंजनों नाल किन्नियां लगां लगदियां हन? तो किन्नियां लगदियां हन? पहला ऑप्शन है 8, दूजा है 5, तीजा ऑप्शन है 3, चौथा ऑप्शन है 10। इसका जो सही आंसर होएगा जी, होएगा चौथा ऑप्शन 10। नेक्स्ट क्वेश्चन है जी, पंजाबी विच स्वर हन, तो किन्ने स्वर हन जी? पहला ऑप्शन है 2, दूजा 3, तीजा 4, चौथा 5। इसका जो राइट आंसर है जी, वह है दूजा ऑप्शन 3। नेक्स्ट क्वेश्चन है जी, हेठ लिखे शब्दों में कौन सा समानार्थी शब्द नहीं है? तो पहला ऑप्शन है जी उपमा, दूजा है श्लाघा, तीजा है निंदा, चौथा है प्रशंसा। तो इसका जो राइट आंसर होना चाहिए जी, होएगा तीजा ऑप्शन, क्योंकि निंदा जो है वो किसी की बुराई करना होता है, बाकी जो ने वो पॉजिटिव ही सोचे जाते हैं। तो नेक्स्ट क्वेश्चन है जी, हेठ लिखे वाक्यों में कौन सा गलत है? तो कौन सा गलत है जी? पहला ऑप्शन है ऋषि ने घोड़ी मुल ली है, दूजा ऑप्शन असी दुध पीते हाँ, तीजा ऑप्शन है हरी सारे सवाल कड्डो, चौथा ऑप्शन है हाथी नूं तबेले विच बन्नो। इसका जो राइट आंसर होगा जी, होगा तीजा ऑप्शन, हरी सारे सवाल कड्डो। नेक्स्ट क्वेश्चन है जी, किहड़े वाक विच विस्मयक चिन्ह की ठीक वरतों हुई है? तो ये चार ऑप्शन दिए हुए जी, ये जो राइट आंसर होगा होगा पहला ऑप्शन, ये बिल्कुल सही है जी, बाकी जो ऑप्शन हैं वो गलत हैं। नेक्स्ट क्वेश्चन है जी, पंजाबी भाषा की जन्मदाती भाषा केड़ी है? तो केड़ी है जी? इसका जो राइट आंसर होगा होगा पहला ऑप्शन, शाहमुखी। नेक्स्ट क्वेश्चन है जी, पंजाबी भाषा में लिखने लिए केड़ी लिपि ढुकवी है? तो केड़ी लिपि ढुकवी है जी? इसका जो राइट आंसर होगा जी, होगा ये सारे वैसे पता होगा जी, चौथा ऑप्शन गुरमुखी। नेक्स्ट क्वेश्चन है जी, कारक किन्ने प्रकार के होंगे? तो किन्ने तरह के होंगे जी? इसका राइट आंसर होगा होगा पहला ऑप्शन, 8 तरह के होंगे ये। नेक्स्ट क्वेश्चन है जी, पजामा शब्द नाम की किस्म है? तो किहड़े नाम की किस्म है जी ये? इसका जो राइट आंसर होगा होगा दूजा ऑप्शन, आम नाव। नेक्स्ट क्वेश्चन है जी, संख्यावाचक विशेषण दी किस्म होंदी हन? तो किन्नियां होंदियां हन जी? इसका राइट आंसर होगा चौथा ऑप्शन, 7 तरह दी होंदियां हन जी ये। नेक्स्ट क्वेश्चन है जी, वर्तों के आधार पर संबंधक दी किस्म होंदियां हन? तो संबंधक दी किस्म किन्नियां होंदियां हन जी? तो यह तीन तरह दी होंदियां हन जी, इसका जो राइट आंसर होगा चौथा होगा 3। नेक्स्ट क्वेश्चन है जी, तुसीं मेरा साडा शब्द हेठ लिखे विचों की हन? तो चार ऑप्शन हैं जी, पहला पड़नाम, दूजा क्रिया, तीजा नाम, चौथा विशेषण। तो इसका जो राइट आंसर होगा जी, होगा पहला ऑप्शन, पड़नाम है ये। नेक्स्ट क्वेश्चन है जी, हेठ लिखे विचों विशेषण केड़े हैं? तो पहला ऑप्शन है पेंट कमीज, दूजा है चंगा काला, तीजा है ओ ए, चौथा है महेंद्र सुरेंद्र। इसका जो राइट आंसर होगा जी, होगा दूजा ऑप्शन, चंगा काला। ये विशेषण हैं, विशेषता दसदे हैं किसी की, चंगा ते काला। नेक्स्ट क्वेश्चन है जी, तरकाला शब्द का विरोधी शब्द चुनो। तो तरकाला का विरोधी शब्द की होगा जी? इसका राइट आंसर है जी, होगा ये पहला ऑप्शन देख लो जी, पहला ऑप्शन है शाम, दूजा है आथन, तीजा है देर, चौथा है सवेर। तो इसका जो राइट आंसर होगा जी, होगा चौथा ऑप्शन, सवेर। तरकाला शाम को कहते हैं, इसलिए इसका जो ओपोजिट होगा होगा सवेर, चौथा ऑप्शन। नेक्स्ट क्वेश्चन है जी, सरबजीत बहादुर है वाक विच संसर्गी विक्रिया केड़ी है? तो पहला ऑप्शन है, दूजा है सरबजीत, तीजा है बहादुर, चौथा है कोई भी नहीं। इसका जो राइट आंसर होगा होगा पहला ही ऑप्शन है। नेक्स्ट क्वेश्चन है जी,
ਇੱਕ ਚੰਗੀ ਪਾਠ ਪੁਸਤਕ ਵਿੱਚ ਹੇਠ ਲਿਖਿਆਂ ਵਿੱਚ ਕਿਹੜਾ ਗੁਣ ਹੋਣਾ ਬਹੁਤ ਜ਼ਰੂਰੀ ਹੈ? ਤਾਂ ਇੱਕ ਚੰਗੀ ਪੁਸਤਕ ਵਿੱਚ ਕਿਹੜਾ ਗੁਣ ਹੋਣਾ ਜ਼ਰੂਰੀ ਹੈ ਜੀ? ਪਹਿਲਾ ਆਪਸ਼ਨ ਹੈ ਵਿਆਕਰਨ ਸ਼ੁੱਧ ਹੋਵੇ, ਦੂਜਾ ਹੈ ਵਿਸ਼ਾ ਵਸਤੂ ਬੱਚਿਆਂ ਦੇ ਅਨੁਰੂਪ ਹੋਵੇ, ਤੀਜਾ ਹੈ ਭਾਸ਼ਾ ਸ਼ੈਲੀ ਸਰਲ ਅਤੇ ਸਪਸ਼ਟ ਹੋਵੇ, ਚੌਥਾ ਹੈ ਉਪਰੋਕਤ ਸਾਰੇ। ਤਾਂ ਇਸਦਾ ਜੋ ਰਾਈਟ ਆਂਸਰ ਹੋਵੇਗਾ ਜੀ, ਹੋਵੇਗਾ ਚੌਥਾ ਆਪਸ਼ਨ। ਸਾਰੇ ਹੀ ਜੋ ਪੁਆਇੰਟਸ ਹਨ ਉਹ ਹੋਣੇ ਚਾਹੀਦੇ ਹਨ। ਨੈਕਸਟ ਕੁਸ਼ਚਨ ਹੈ ਜੀ, ਸਿੱਖਣ ਦੇ ਸਾਧਨਾਂ ਵਿੱਚ ਹੇਠ ਲਿਖਿਆਂ ਵਿੱਚ ਕੀ ਸ਼ਾਮਿਲ ਹੈ? ਤਾਂ ਪਹਿਲਾ ਆਪਸ਼ਨ ਹੈ ਸੁਣਨਾ ਅਤੇ ਵਿਚਾਰ ਵਟਾਂਦਰਾ, ਦੂਜਾ ਹੈ ਪੜ੍ਹਨਾ ਅਤੇ ਲਿਖਣਾ, ਤੀਜਾ ਹੈ ਕੰਮ ਕਰਨਾ ਅਤੇ ਨਿਰੀਖਣ ਕਰਨਾ, ਚੌਥਾ ਹੈ ਉਪਰੋਕਤ ਸਾਰੇ। ਇਸਦਾ ਜੋ ਰਾਈਟ ਆਂਸਰ ਹੋਵੇਗਾ ਜੋ ਹੋਵੇਗਾ ਅਗੇਨ ਚੌਥਾ ਆਪਸ਼ਨ, ਉਪਰੋਕਤ ਸਾਰੇ। ਨੈਕਸਟ ਕੁਸ਼ਚਨ ਹੈ ਜੀ, ਸੁਣਨ ਕੌਸ਼ਲ ਦੇ ਵਿਕਾਸ ਵਿੱਚ ਇਹਨਾਂ ਵਿੱਚ ਕਿਹੜਾ ਸ਼ਾਮਿਲ ਹੈ? ਤਾਂ ਪਹਿਲਾ ਆਪਸ਼ਨ ਹੈ ਉੱਚੀ ਬੋਲਣਾ, ਦੂਜਾ ਹੈ ਪ੍ਰਭਾਵਸ਼ਾਲੀ ਭਾਸ਼ਣ, ਤੀਜਾ ਹੈ ਵਿਚਾਰ ਵਟਾਂਦਰਾ, ਚੌਥਾ ਹੈ ਆਪਸੀ ਗੱਲਬਾਤ। ਇਸਦਾ ਜੋ ਰਾਈਟ ਆਂਸਰ ਹੋਵੇਗਾ ਹੋਵੇਗਾ ਚੌਥਾ ਆਪਸ਼ਨ, ਆਪਸੀ ਗੱਲਬਾਤ। ਨੈਕਸਟ ਕੁਸ਼ਚਨ ਹੈ ਜੀ, ਵਿਆਕਰਨ ਅਧਿਆਪਨ ਦੀ ਪ੍ਰਮਾਣ ਵਿਧੀ ਤੋਂ ਕੀ ਭਾਵ ਹੈ? ਤਾਂ ਪਹਿਲਾ ਆਪਸ਼ਨ ਹੈ ਪਾਠ ਦਾ ਆਰੰਭ ਪਰਿਭਾਸ਼ਾ ਤੋਂ ਨਹੀਂ ਸਗੋਂ ਉਦਾਹਰਨਾਂ ਤੋਂ ਕਰਨਾ, ਦੂਜਾ ਹੈ ਪਾਠ ਦਾ ਆਰੰਭ ਪਰਿਭਾਸ਼ਾ ਦੇ ਨਿਯਮਾਂ ਤੋਂ ਕਰਨਾ, ਤੀਜਾ ਹੈ ਪਾਠ ਦਾ ਆਰੰਭ ਪਰਿਭਾਸ਼ਾ ਤੋਂ ਕਰਨਾ, ਚੌਥਾ ਹੈ ਉਪਰੋਕਤ ਕੋਈ ਨਹੀਂ। ਇਸਦਾ ਜੋ ਰਾਈਟ ਆਂਸਰ ਹੋਵੇਗਾ ਜੀ ਹੋਵੇਗਾ ਪਹਿਲਾ ਹੀ ਆਪਸ਼ਨ, ਪਾਠ ਦਾ ਆਰੰਭ ਪਰਿਭਾਸ਼ਾ ਤੋਂ ਨਹੀਂ ਸਗੋਂ ਉਦਾਹਰਨਾਂ ਤੋਂ ਕਰਨਾ। ਨੈਕਸਟ ਕੁਸ਼ਚਨ ਹੈ ਜੀ, ਪੰਜਾਬੀ ਭਾਸ਼ਾ ਦੇ ਸਿੱਖਿਆ ਪੱਧਰ ਨੂੰ ਉੱਚਾ ਚੁੱਕਣ ਲਈ ਕਿਸ ਵਿੱਚ ਬਦਲਾਅ ਹੋਣਾ ਜ਼ਰੂਰੀ ਹੈ? ਤਾਂ ਪਹਿਲਾ ਆਪਸ਼ਨ ਹੈ ਜੀ ਸ਼ਬਦ ਬੋਧ ਵਿੱਚ, ਦੂਜਾ ਹੈ ਵਿਆਕਰਨ ਵਿੱਚ, ਤੀਜਾ ਹੈ ਪਾਠਕ੍ਰਮ ਅਤੇ ਪਾਠ ਪੁਸਤਕਾਂ ਵਿੱਚ, ਚੌਥਾ ਹੈ ਲਗਾ ਮਾਤਰਾ ਵਿੱਚ। ਤਾਂ ਇਸਦਾ ਜੋ ਰਾਈਟ ਆਂਸਰ ਹੋਵੇਗਾ ਜੋ ਹੋਵੇਗਾ ਜੀ ਤੀਜਾ ਆਪਸ਼ਨ, ਪਾਠਕ੍ਰਮ ਅਤੇ ਪਾਠ ਪੁਸਤਕਾਂ ਵਿੱਚ। ਨੈਕਸਟ ਕੁਸ਼ਚਨ ਹੈ ਜੀ, ਜੇਕਰ ਕਿਸੇ ਅਧਿਆਪਕ ਕੋਲ ਪੰਜਾਬ ਦੇ ਸਾਰੇ ਖੇਤਰਾਂ ਦੇ ਬੱਚੇ ਹੋਣ ਤਾਂ ਉਹ ਕਿਹੜੀ ਭਾਸ਼ਾ ਦੀ ਵਰਤੋਂ ਕਰੇਗਾ? ਤਾਂ ਪਹਿਲਾ ਆਪਸ਼ਨ ਹੈ ਮਿਆਰੀ ਭਾਸ਼ਾ, ਦੂਜਾ ਹੈ ਅੰਗਰੇਜ਼ੀ ਭਾਸ਼ਾ, ਤੀਜਾ ਹੈ ਹਿੰਦੀ ਭਾਸ਼ਾ, ਚੌਥਾ ਹੈ ਉਪਰੋਕਤ ਕੋਈ ਨਹੀਂ। ਇਸਦਾ ਜੋ ਰਾਈਟ ਆਂਸਰ ਹੋਵੇਗਾ ਜੋ ਹੋਵੇਗਾ ਪਹਿਲਾ ਹੀ ਆਪਸ਼ਨ, ਮਿਆਰੀ ਭਾਸ਼ਾ। ਨੈਕਸਟ ਕੁਸ਼ਚਨ ਹੈ ਜੀ, ਪੰਜਾਬੀ ਭਾਸ਼ਾ ਦੇ ਦੋਸ਼ਾਂ ਅਤੇ ਤਰੁੱਟੀਆਂ ਨੂੰ ਕਿਵੇਂ ਲੱਭਿਆ ਜਾ ਸਕਦਾ ਹੈ? ਤਾਂ ਪਹਿਲਾ ਆਪਸ਼ਨ ਹੈ ਲਿਖਤੀ ਪ੍ਰੀਖਿਆ ਦੁਆਰਾ, ਦੂਜਾ ਹੈ ਤਕਸ਼ੀਸੀ ਪ੍ਰੀਖਿਆ ਦੁਆਰਾ, ਤੀਜਾ ਹੈ ਮੌਖਿਕ ਪ੍ਰੀਖਿਆ ਦੁਆਰਾ, ਚੌਥਾ ਹੈ ਉਚਾਰਨ ਪ੍ਰੀਖਿਆ ਦੁਆਰਾ। ਇਸਦਾ ਜੋ ਰਾਈਟ ਆਂਸਰ ਬਣਦਾ ਹੈ ਉਹ ਬਣਦਾ ਹੈ ਦੂਜਾ ਆਪਸ਼ਨ, ਤਸ਼ਕੀਸੀ ਪ੍ਰੀਖਿਆ ਦੁਆਰਾ। ਨੈਕਸਟ ਕੁਸ਼ਚਨ ਹੈ ਜੀ, ਲਿਖਣ ਦੀ ਪਹਿਲੀ ਅਵਸਥਾ ਨੂੰ ਕੀ ਕਹਿੰਦੇ ਹਨ? ਤਾਂ ਪਹਿਲਾ ਆਪਸ਼ਨ ਹੈ ਸ਼ੁਰੂਆਤ ਕਰਨਾ, ਦੂਜਾ ਹੈ ਲਿਖਣ ਦੀ ਤਿਆਰੀ, ਤੀਜਾ ਹੈ ਬੋਲਣਾ ਸਿੱਖਣਾ, ਚੌਥਾ ਹੈ ਉਪਰੋਕਤ ਸਾਰੇ। ਇਸਦਾ ਜੋ ਰਾਈਟ ਆਂਸਰ ਹੋਵੇਗਾ ਜੀ ਹੋਵੇਗਾ ਦੂਜਾ ਆਪਸ਼ਨ, ਲਿਖਣ ਦੀ ਤਿਆਰੀ। ਨੈਕਸਟ ਕੁਸ਼ਚਨ ਹੈ ਜੀ, ਜਿਹੜਾ ਵਿਅਕਤੀ ਲਿਪੀਬੱਧ ਪੜ੍ਹਨਾ ਜਾਣਦਾ ਹੈ ਉਸਨੂੰ ਕਹਿੰਦੇ ਹਨ? ਤਾਂ ਪਹਿਲਾ ਆਪਸ਼ਨ ਹੈ ਪੜ੍ਹਿਆ ਲਿਖਿਆ, ਦੂਜਾ ਆਪਸ਼ਨ ਹੈ ਬੁੱਧੀਮਾਨ, ਤੀਜਾ ਹੈ ਵਿਦਵਾਨ, ਚੌਥਾ ਹੈ ਸਿਆਣਾ। ਇਸਦਾ ਜੋ ਰਾਈਟ ਆਂਸਰ ਹੋਵੇਗਾ ਹੋਵੇਗਾ ਪਹਿਲਾ ਹੀ ਆਪਸ਼ਨ, ਪੜ੍ਹਿਆ ਲਿਖਿਆ। ਨੈਕਸਟ ਕੁਸ਼ਚਨ ਹੈ ਜੀ, ਦੇਖਣ ਸੁਣਨ ਸਾਧਨ ਦੀ ਵਰਤੋਂ ਦੁਆਰਾ ਵਿਦਿਆਰਥੀ ਤੇਜ਼ੀ ਨਾਲ ਸਿੱਖਦੇ ਹਨ, ਇਸ ਨਾਲ ਕਿਸ ਦੀ ਬੱਚਤ ਹੁੰਦੀ ਹੈ? ਪਹਿਲਾ ਹੈ ਸਮਾਂ ਅਤੇ ਸ਼ਕਤੀ ਦੀ, ਦੂਜਾ ਹੈ ਪੈਸੇ ਦੀ, ਤੀਜਾ ਹੈ ਪੁਸਤਕਾਂ ਦੀ, ਚੌਥਾ ਹੈ ਉਪਰੋਕਤ ਕੋਈ ਨਹੀਂ। ਇਸਦਾ ਜੋ ਰਾਈਟ ਆਂਸਰ ਹੋਵੇਗਾ ਜੀ ਹੋਵੇਗਾ ਪਹਿਲਾ ਹੀ ਆਪਸ਼ਨ, ਸਮਾਂ ਅਤੇ ਸ਼ਕਤੀ ਦੀ। ਨੈਕਸਟ ਕੁਸ਼ਚਨ ਹੈ ਜੀ, ਉਪਚਾਰਾਤਮਕ ਸਿੱਖਿਆ ਬੱਚੇ ਦੇ ਕਿਹੜੇ ਕਿਹੜੇ ਦੋਸ਼ਾਂ ਦਾ ਨਿਵਾਰਨ ਕਰਦੀ ਹੈ? ਤਾਂ ਪਹਿਲਾ ਆਪਸ਼ਨ ਹੈ ਸਰੀਰਕ, ਦੂਜਾ ਹੈ ਮਾਨਸਿਕ, ਤੀਜਾ ਹੈ ਭਾਵਨਾਤਮਕ, ਚੌਥਾ ਹੈ ਉਪਰੋਕਤ ਸਾਰੇ। ਇਸਦਾ ਜੋ ਰਾਈਟ ਆਂਸਰ ਹੋਵੇਗਾ ਜੀ ਹੋਵੇਗਾ ਚੌਥਾ ਆਪਸ਼ਨ, ਉਪਰੋਕਤ ਸਾਰੇ ਹੀ। ਨੈਕਸਟ ਕੁਸ਼ਚਨ ਹੈ ਜੀ, ਉਪਚਾਰਾਤਮਕ ਸਿੱਖਿਆ ਦੀ ਪ੍ਰਾਣੀ ਵਿਧੀ ਕਿਹੜੀ ਹੈ? ਤਾਂ ਪਹਿਲੀ ਆਪਸ਼ਨ ਹੈ ਤਸ਼ਕੀਸੀ ਪ੍ਰੀਖਿਆ, ਦੂਜਾ ਆਪਸ਼ਨ ਹੈ ਪ੍ਰਸ਼ਨ ਉੱਤਰ ਵਿਧੀ, ਤੀਜਾ ਹੈ ਮੌਖਿਕ ਪ੍ਰੀਖਿਆ, ਚੌਥਾ ਹੈ ਉਪਰੋਕਤ ਕੋਈ ਨਹੀਂ। ਇਸਦਾ ਜੋ ਰਾਈਟ ਆਂਸਰ ਹੋਵੇਗਾ ਜੀ ਹੋਵੇਗਾ ਪਹਿਲਾ ਹੀ ਆਪਸ਼ਨ, ਤਸ਼ਕੀਸੀ ਪ੍ਰੀਖਿਆ। ਨੈਕਸਟ ਕੁਸ਼ਚਨ ਹੈ ਜੀ, ਵਾਚਨ ਅਸ਼ੁੱਧੀਆਂ, ਵਿਆਕਰਨ ਅਸ਼ੁੱਧੀਆਂ, ਸ਼ਬਦ ਜੋੜ ਅਸ਼ੁੱਧੀਆਂ ਆਦਿ ਭਾਸ਼ਾ ਕੌਸ਼ਲਾਂ ਲਈ ਕਿਹੜੀ ਸਿੱਖਿਆ ਦੀ ਲੋੜ ਪੈਂਦੀ ਹੈ? ਪਹਿਲਾ ਆਪਸ਼ਨ ਹੈ ਭਾਸ਼ਾ ਸਿੱਖਿਆ, ਦੂਜਾ ਆਪਸ਼ਨ ਹੈ ਵਿਆਕਰਨ ਸਿੱਖਿਆ, ਤੀਜਾ ਆਪਸ਼ਨ ਹੈ ਲਿਖਣ ਸਿੱਖਿਆ, ਚੌਥਾ ਆਪਸ਼ਨ ਹੈ ਤਸ਼ਕੀਸੀ ਸਿੱਖਿਆ। ਤਾਂ ਇਸਦਾ ਜੋ ਰਾਈਟ ਆਂਸਰ ਹੋਵੇਗਾ ਜੀ ਹੋਵੇਗਾ ਦੂਜਾ ਆਪਸ਼ਨ, ਵਿਆਕਰਨ ਸਿੱਖਿਆ। ਨੈਕਸਟ ਕੁਸ਼ਚਨ ਹੈ ਜੀ, ਸਮਾਜਿਕ ਸਿੱਖਣ ਤੋਂ ਕੀ ਭਾਵ ਹੈ? ਪਹਿਲਾ ਆਪਸ਼ਨ ਹੈ ਪੁਸਤਕਾਂ ਤੋਂ ਸਿੱਖਣਾ, ਦੂਜਾ ਹੈ ਜਮਾਤ ਦੇ ਕਮਰੇ 'ਚੋਂ ਸਿੱਖਣਾ, ਤੀਜਾ ਹੈ ਪਰਿਵਾਰ ਅਤੇ ਸਮਾਜ ਤੋਂ ਸਿੱਖਣ, ਚੌਥਾ ਆਪਸ਼ਨ ਹੈ ਉਪਰੋਕਤ ਕੋਈ ਨਹੀਂ। ਤਾਂ ਇਸਦਾ ਜੋ ਰਾਈਟ ਆਂਸਰ ਹੋਵੇਗਾ ਜੀ ਹੋਵੇਗਾ ਤੀਜਾ ਆਪਸ਼ਨ, ਪਰਿਵਾਰ ਅਤੇ ਸਮਾਜ ਤੋਂ ਸਿੱਖਣਾ। ਨੈਕਸਟ ਕੁਸ਼ਚਨ ਹੈ ਜੀ, ਲਿੰਗੂਆ ਫੋਨ ਕੀ ਹੈ? ਤਾਂ ਪਹਿਲਾ ਆਪਸ਼ਨ ਹੈ ਬੱਚਿਆਂ ਨੂੰ ਸ਼ੁੱਧ ਲਿਖਤ ਸਿਖਾਉਣ ਵਾਲਾ ਯੰਤਰ,
ਦੂਜਾ ਆਪਸ਼ਨ ਹੈ ਬੱਚਿਆਂ ਨੂੰ ਸ਼ੁੱਧ ਭਾਸ਼ਾ ਸੁਣਾਉਣ ਵਾਲਾ ਯੰਤਰ, ਤੀਜਾ ਆਪਸ਼ਨ ਹੈ ਬੱਚਿਆਂ ਨੂੰ ਵਿਆਕਰਨ ਦੀ ਜਾਣਕਾਰੀ ਦੇਣ ਵਾਲਾ ਯੰਤਰ, ਚੌਥਾ ਆਪਸ਼ਨ ਹੈ ਬੱਚਿਆਂ ਨੂੰ ਸ਼ਬਦ ਜੋੜ ਸਿਖਾਉਣ ਵਾਲਾ ਯੰਤਰ। ਇਸਦਾ ਜੋ ਰਾਈਟ ਆਂਸਰ ਹੋਵੇਗਾ ਜੋ ਹੋਵੇਗਾ ਦੂਜਾ ਆਪਸ਼ਨ, ਬੱਚਿਆਂ ਨੂੰ ਸ਼ੁੱਧ ਭਾਸ਼ਾ ਸੁਣਾਉਣ ਵਾਲਾ ਯੰਤਰ। ਤਾਂ ਫਰੈਂਡਸ, ਇਹ ਪੰਜਾਬੀ ਪੈਡਾਗੋਜੀ ਦੇ ਕੁਝ ਇੰਪੋਰਟੈਂਟ ਕੁਸ਼ਚਨਸ ਹਨ, ਇਹਨਾਂ ਨੂੰ ਤੁਸੀਂ ਜ਼ਰੂਰ ਕਰ ਲਿਓ, ਇਹ ਟੈਟ ਦੇ ਐਗਜ਼ਾਮ ਵਿੱਚ ਆ ਸਕਦੇ ਹਨ। ਅਤੇ ਮੇਰੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਮੈਂ ਤੁਹਾਨੂੰ ਹੋਰ ਵੀ ਕੁਸ਼ਚਨ ਦੱਸਦਾ ਰਹਾਂਗਾ। ਤਾਂ ਚਲੋ ਫਰੈਂਡ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਲਈ ਥੈਂਕ ਯੂ।